ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਸਿਫਤ ਕਰਾਂ ਉਸ ਫੁੱਲ ਦੀ ਜਿਸ ਦੀ ਖੁਸ਼ਬੂ ਅੱਜ ਵੀ ਪੂਰੇ ਜਹਾਨ ਵਿੱਚ ਫੈਲੀ ਹੋਈ ਹੈ, ਜੋ ਪ੍ਰੇਰਣਾ ਦਾ ਸਰੋਤ ਹੈ ਅਤੇ ਦੇਸ਼ ਭਗਤੀ ਦਾ ਪ੍ਰਤੀਕ ਹੈ। ਹਾਂ, ਮੈਂ ਗੱਲ ਕਰ ਰਿਹਾ ਅਮਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ, ਜਿਨ੍ਹਾਂ ਨੇ ਛੋਟੀ ਉਮਰ ਵਿੱਚ ਹੀ ਇੰਨੇ ਵੱਡੇ ਅਤੇ ਕ੍ਰਾਂਤੀਕਾਰੀ ਕਾਰਨਾਮੇ ਕੀਤੇ, ਜਿਸ ਨੇ ਦੇਸ਼ ਭਗਤੀ ਦੀ ਇੱਕ ਨਵੀਂ ਗਾਥਾ ਦਾ ਸਿਰਜਣ ਕੀਤਾ ਅਤੇ ਨੌਜਵਾਨਾਂ ਵਿੱਚ ਦੇਸ਼ ਭਗਤੀ ਦੇ ਦੀਪਕ ਨੂੰ ਜਲਾਇਆ। ਮੈਂ ਦੀਪਕ ਠਾਕੁਰ ਕਵਿਤਾ ਕਥਾ ਕਾਰਵਾਂ ਮੰਚ ਨੂੰ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਮਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਦਿਹਾੜੇ 'ਤੇ ਉਹਨਾਂ ਦੇ ਪ੍ਰਤੀ ਸ਼ਰਧਾਂਜਲੀ ਅਰਪਿਤ ਕਰਦੇ ਹੋਏ ਇਸ ਕਵੀ ਦਰਬਾਰ ਦਾ ਆਯੋਜਨ ਕੀਤਾ। ਮੈਂ ਕਵਿਤਾ ਕਥਾ ਕਾਰਵਾਂ ਦੇ ਸੰਸਥਾਪਕ ਜਸਪ੍ਰੀਤ ਕੌਰ ਫਲਕ ਜੀ ਮੈਮ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਹ ਮੈਨੂੰ ਮੌਕਾ ਦਿੱਤਾ ਕਿ ਮੈਂ ਵੀ ਆਪਣੀ ਕਵਿਤਾ ਕਰਤਾਰ ਸਿੰਘ ਸਰਾਭਾ ਜੀ ਦੇ ਪ੍ਰਤੀ ਜੋ ਲਿਖੀ ਹੈ ਉਸਨੂੰ ਮੈਂ ਅਰਪਿਤ ਕਰ ਸਕਾਂ। ਅਤੇ ਇਹ ਛੋਟੀ ਜਿਹੀ ਕਵਿਤਾ ਇਸ ਪ੍ਰਕਾਰ ਹੈ। ਉਹ ਸੁਰਮਾ ਦੇਸ਼ ਪੰਜਾਬ ਦਾ ਸੁਰਮਾ ਸੀ ਇਕੱਲਾ, ਜਿਸਨੇ ਪ੍ਰੇਰਿਤ ਕੀਤਾ ਦੇਸ਼ ਨੂੰ ਕਰਕੇ ਕੰਮ ਅਵੱਲਾ। ਛੋਟੀ ਉਮਰੇ ਉਸਨੇ ਕੰਮ ਕੀਤੇ ਵੱਡੇ ਜਿਸ ਦੀ ਰਾਹ 'ਤੇ ਲੋਕੋ ਅਮਰ ਸ਼ਹੀਦ ਭਗਤ ਸਿੰਘ ਸੀ ਚੱਲਿਆ। ਵਿੱਚ ਅਮਰੀਕਾ ਉਸਨੇ ਦੇਸ਼ ਆਜ਼ਾਦੀ ਦੀ ਹੰਕਾਰ ਸੀ ਮਾਰੀ, ਨਾਲ ਮਿਲ ਕੇ ਕ੍ਰਾਂਤੀਕਾਰੀਆਂ ਦੇ ਜਿਸਨੇ ਗਦਰ ਪਾਰਟੀ ਦੀ ਕੀਤੀ ਤਿਆਰੀ। ਲੋਕਾਂ ਦੇ ਹੱਕ ਲਈ, ਦੇਸ਼ ਦੀ ਆਜ਼ਾਦੀ ਲਈ, ਲੋਕਾਂ ਦੇ ਹੱਕ ਲਈ ਅਤੇ ਦੇਸ਼ ਦੀ ਆਜ਼ਾਦੀ ਲਈ ਜਿਸਨੇ ਪਹਿਲ ਸੀ ਕੀਤੀ, ਦੂਰ ਦੇਸ਼ ਤੋਂ ਰਹਿ ਕੇ ਵੀ ਦੇਸ਼ ਆਜ਼ਾਦੀ ਦੀ ਮਿਸਾਲ ਜਲਾਈ। ਉਮਰ ਸੀ ਛੋਟੀ ਉਸਦੀ ਪਰ ਇਰਾਦੇ ਬੁਲੰਦ ਸੀ। ਕਰਤਾਰ ਸਿੰਘ ਸਰਾਭਾ ਨਾਮ ਸੀ ਉਸਦਾ, ਜਿਸਨੇ ਅੰਗਰੇਜ਼ੀ ਹਕੂਮਤ ਦੇ ਦੰਸੀ ਖੱਟੇ ਕੀਤੇ। 19 ਵਰੇ ਦਾ ਸੀ ਉਹ ਬਹਾਦਰ, ਜਿਸਨੇ ਆਜ਼ਾਦੀ ਦੀ ਲਹਿਰ ਨੂੰ ਇੱਕ ਨਵੀਂ ਰਾਹ ਦਿਖਾਈ, ਜਿਸ ਦੇ ਖਿਲਾਫ਼ ਅੰਗਰੇਜ਼ਾਂ ਨੇ ਛੋਟੀ ਉਮਰੇ ਹੀ ਫਾਂਸੀ ਦੀ ਸਜ਼ਾ ਸੁਣਾਈ। ਸ਼ਹੀਦ ਹੋ ਕੇ ਵੀ ਉਹ ਅਮਰ ਹੋ ਗਿਆ, ਦੇਸ਼ ਦੇ ਨੌਜਵਾਨਾਂ ਲਈ ਪ੍ਰੇਰਣਾ ਬਣ ਗਿਆ। ਜਿਸ ਦੀ ਰਾਹ 'ਤੇ ਪੂਰਾ ਦੇਸ਼ ਚੱਲਿਆ, ਜਿਸ ਦੀ ਕੁਰਬਾਨੀ ਸਦਕਾ ਦੇਸ਼ ਸਾਡਾ ਆਜ਼ਾਦ ਹੋ ਗਿਆ, ਇਹ ਮੇਰੀ ਛੋਟੀ ਜਿਹੀ ਕਵਿਤਾ ਕਰਤਾਰ ਸਿੰਘ ਸਰਾਭਾ ਜੀ ਦੇ ਪ੍ਰਤੀ ਸ਼ਰਧਾ।